ਕਿ ਕੈਨੇਡਾ ਨੇ ਸਟੱਡੀ ਵੀਜ਼ਾ ਬੰਦ ਕਰ ਦਿੱਤਾ, ਕਿ ਹੁਣ ਓਨਟੈਰੀਓ ਦੇ ਵਿੱਚ ਯਾਨੀ ਕਿ ਟੋਰੋਂਟੋ, ਬਰੈਂਪਟਨ, ਮਿਸਾਗਾ, ਹੈਮਿਲਟਨ, ਸਕਾਰਬਰੋ, ਕਿ ਓਨਟੈਰੀਓ ਦੇ ਕਾਲਜ ਦੇ ਵਿੱਚ ਹੁਣ ਪੜ੍ਹਨਾ ਔਖਾ ਹੋ ਜਾਏਗਾ। ਬੜਾ ਵੱਡਾ ਸੂਬਾ ਕੈਨੇਡਾ ਦਾ ਜਿੱਥੇ ਸਭ ਤੋਂ ਜ਼ਿਆਦਾ ਕਾਲਜ, ਸਭ ਤੋਂ ਜ਼ਿਆਦਾ ਸਟੂਡੈਂਟਸ ਆਉਂਦੇ ਨੇ, ਉਹ ਸਭ ਤੋਂ ਜ਼ਿਆਦਾ ਕੋਟਾ ਵੀ ਇਹਨਾਂ ਕੋਲ ਹੈ। ਓਨਟੈਰੀਓ ਪ੍ਰੋਵਿੰਸ ਦੀ ਗਵਰਨਮੈਂਟ ਨੇ ਆਲਮੋਸਟ 7-8 ਕਾਲਜਸ ਵੱਲੋਂ ਤਾਂ ਅਨਾਊਂਸ ਹੋ ਗਿਆ, ਉਹਨਾਂ ਵਿੱਚ ਬਹੁਤ ਸਾਰੇ ਪ੍ਰੋਗਰਾਮਸ ਦੇ ਵਿੱਚ ਪ੍ਰੋਵਿੰਸ਼ਲ ਅਟੈਸਟੇਸ਼ਨ ਲੈਟਰ ਦੇਣ ਤੋਂ ਮਨਾ ਕਰ ਦਿੱਤਾ। ਓਨਟੈਰੀਓ ਦੇ ਮੇਜਰ ਮੇਜਰ ਜਿਹੜੇ ਵੱਡੇ ਪਬਲਿਕ ਕਾਲਜਸ ਨੇ, ਉਹਨਾਂ ਸਾਰਿਆਂ ਨੇ ਬਿਜ਼ਨਸ ਨਾਲ ਰਿਲੇਟਡ ਪ੍ਰੋਗਰਾਮ ਦੇ ਵਿੱਚ ਪ੍ਰੋਵਿੰਸ਼ਲ ਅਟੈਸਟੇਸ਼ਨ ਲੈਟਰ PAL ਦੇਣ ਤੋਂ ਮਨਾ ਕਰਤਾ। ਯਾਨੀ ਕਿ ਉਹਨਾਂ ਪ੍ਰੋਗਰਾਮ ਦੇ ਵਿੱਚ ਤੁਸੀਂ ਹੁਣ ਇੰਡੀਆ ਤੋਂ ਜਾਂ ਬਾਹਰਲੇ ਸੂਬਿਆਂ ਤੋਂ ਕੈਨੇਡਾ ਪੜ੍ਹਨ ਨੂੰ ਨਹੀਂ ਆ ਸਕਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੁਖਚੈਨ ਰਾਹੀ RS ਗਲੋਬਲ ਇਮੀਗ੍ਰੇਸ਼ਨ ਦੇ YouTube ਚੈਨਲ ਦੇ ਮਾਧਿਅਮ ਰਾਹੀਂ ਅੱਜ ਤੁਹਾਡੇ ਨਾਲ ਬੜੀ ਵੱਡੀ ਅਪਡੇਟ ਸਾਂਝੀ ਕਰਨ ਚੱਲਿਆ ਕੈਨੇਡਾ ਨੂੰ ਲੈ ਕੇ। ਪਿਛਲੇ ਕਈ ਦਿਨਾਂ ਤੋਂ ਮੈਨੂੰ ਕਾਲਸ ਆ ਰਹੀਆਂ ਨੇ, ਲਗਭਗ 3-4 ਦਿਨਾਂ ਤੋਂ, ਕਿ ਕੈਨੇਡਾ ਨੇ ਸਟੱਡੀ ਵੀਜ਼ਾ ਬੰਦ ਕਰ ਦਿੱਤਾ, ਕਿ ਹੁਣ ਓਨਟੈਰੀਓ ਦੇ ਵਿੱਚ ਯਾਨੀ ਕਿ ਟੋਰੋਂਟੋ, ਬਰੈਂਪਟਨ, ਮਿਸਾਗਾ, ਹੈਮਿਲਟਨ, ਸਕਾਰਬਰੋ, ਕਿ ਓਨਟੈਰੀਓ ਦੇ ਕਾਲਜ ਦੇ ਵਿੱਚ ਹੁਣ ਪੜ੍ਹਨਾ ਔਖਾ ਹੋ ਜਾਏਗਾ ਜਾਂ ਬੰਦ ਹੋ ਜਾਏਗਾ। ਇਹਨਾਂ ਚੀਜ਼ਾਂ ਦੇ ਜਿਹੜੇ ਰਿਊਮਰਸ ਸੋਸ਼ਲ ਮੀਡੀਆ 'ਤੇ ਫੈਲਣੇ ਅਲੱਗ ਅਲੱਗ ਯੂਟਿਊਬਰਸ ਵੱਲੋਂ, ਉਹਨਾਂ ਉੱਤੇ ਅੱਜ ਮੈਂ ਚਾਨਣ ਪਾਉਣ ਦੀ ਕੋਸ਼ਿਸ਼ ਕਰਾਂਗਾ। ਸੋ ਬੜੀ ਵੱਡੀ ਖਬਰ ਹੈ, ਬੜੀ ਇੰਪੋਰਟੈਂਟ ਵੀਡੀਓ ਹੈ, ਉਹਨਾਂ ਬੱਚਿਆਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਹੜੇ ਕੈਨੇਡਾ ਪੜ੍ਹਨ ਜਾਣ ਆਉਣਾ ਚਾਹੁੰਦੇ ਨੇ, ਆਪਣੇ ਸੁਪਨੇ ਸਜਾ ਕੇ ਬੈਠੇ ਨੇ ਕੈਨੇਡਾ ਦੀ ਐਜੂਕੇਸ਼ਨ ਨੂੰ ਲੈ ਕੇ। ਔਰ ਕਲੈਰਿਟੀ ਦੇ ਨਾਲ ਅੱਜ ਮੈਂ ਪੂਰੇ ਫੈਕਟਸ ਐਂਡ ਫਿਗਰ ਦੇ ਨਾਲ ਤੁਹਾਡੇ ਨਾਲ ਕੁਛ ਤੱਥ ਸਾਂਝੇ ਕਰਾਂਗਾ ਜੋ ਕੈਨੇਡਾ ਸਟੱਡੀ ਵੀਜ਼ਾ ਲੈ ਕੇ ਚੇਂਜਰ ਨੂੰ ਲੈ ਕੇ ਬੜਾ ਵੱਡਾ ਅੱਜ ਤੁਹਾਨੂੰ ਇਹੋ ਜਿਹਾ ਅੱਜ ਇੱਕ ਮੈਂ ਮੈਸੇਜ ਦੇ ਜਾਣਾ, ਜਿਹਨੂੰ ਸੁਣ ਕੇ ਦੇਖ ਕੇ ਤੁਸੀਂ ਆਪਣੇ ਭਵਿੱਖ ਸੰਬੰਧੀ ਇੱਕ ਸਹੀ ਫੈਸਲਾ ਲੈ ਪਾਓਗੇ। ਸੋ ਸ਼ੁਰੂਆਤ ਕਰਦੇ ਹਾਂ ਦੋਸਤੋ, ਪਿਛਲੇ 2-3 ਦਿਨਾਂ ਤੋਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਸੋਸ਼ਲ ਪਲੇਟਫਾਰਮ 'ਤੇ, ਕੈਨੇਡਾ ਸਟੂਡੈਂਟ ਵੀਜ਼ਾ ਹੋਇਆ ਬੰਦ, ਕੈਨੇਡਾ ਸਟੱਡੀ ਵੀਜ਼ਾ ਕਲੋਜ਼ਡ, ਸੱਚਾਈ ਕੀ ਹੈ? ਸੱਚਾਈ ਇਹ ਕਿ ਉਹੀ ਹੋਇਆ ਜੋ ਹੋਣ ਦੇ ਆਸਾਰ ਸੀ। ਔਰ ਮੈਂ ਆਪਣੀ ਪੁਰਾਣੀਆਂ ਵੀਡੀਓ 'ਚ ਇਹਦਾ ਜ਼ਿਕਰ ਵੀ ਕੀਤਾ ਸੀ ਕਿ ਕੈਨੇਡਾ ਗੌਰਮੈਂਟ ਨੂੰ ਹੁਣ ਸਕਿੱਲਡ ਵਰਕਰ ਦੀ ਲੋੜ ਹੈ। ਉਹ ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਇਹ ਦਿਨ ਦੂਰ ਨਹੀਂ ਜਿੱਦਾਂ ਅੱਜ ਆਸਟ੍ਰੇਲੀਆ ਕੁੰਡੀ ਮਾਰ ਕੇ ਸਟੂਡੈਂਟ ਵੀਜ਼ੇ 'ਤੇ ਰੋਕ ਲਾ ਕੇ ਬੈਠਾ, ਬਹੁਤ ਪੁਣ ਛਾਣ ਕੇ ਐਪਲੀਕੇਸ਼ਨ ਲੈ ਰਿਹਾ, ਉਸ ਤਰ੍ਹਾਂ ਕੈਨੇਡਾ ਵੀ ਲਏਗਾ। ਸੋ ਸਪੈਸ਼ਲੀ ਓਨਟੈਰੀਓ ਨੇ ਸ਼ੁਰੂਆਤ ਕਰ ਦਿੱਤੀ ਹੈ। ਬੜਾ ਵੱਡਾ ਸੂਬਾ ਕੈਨੇਡਾ ਦਾ ਜਿੱਥੇ ਸਭ ਤੋਂ ਜ਼ਿਆਦਾ ਕਾਲਜਸ, ਸਭ ਤੋਂ ਜ਼ਿਆਦਾ ਸਟੂਡੈਂਟਸ ਆਉਂਦੇ ਨੇ, ਉਹ ਸਭ ਤੋਂ ਜ਼ਿਆਦਾ ਕੋਟਾ ਵੀ ਇਹਨਾਂ ਕੋਲ ਹੈ। ਓਨਟੈਰੀਓ ਪ੍ਰੋਵਿੰਸ ਦੀ ਗਵਰਨਮੈਂਟ ਨੇ ਆਲਮੋਸਟ 7-8 ਕਾਲਜਸ ਵੱਲੋਂ ਤਾਂ ਅਨਾਊਂਸ ਹੋ ਗਿਆ, ਉਹਨਾਂ ਵਿੱਚ ਬਹੁਤ ਸਾਰੇ ਪ੍ਰੋਗਰਾਮਸ ਦੇ ਵਿੱਚ ਪ੍ਰੋਵਿੰਸ਼ਲ ਅਟੈਸਟੇਸ਼ਨ ਲੈਟਰ ਦੇਣ ਤੋਂ ਮਨਾ ਕਰ ਦਿੱਤਾ। ਹੁਣ ਪ੍ਰੋਵਿੰਸ਼ਲ ਅਟੈਸਟੇਸ਼ਨ ਲੈਟਰ ਦੇਣ ਤੋਂ ਮਨਾ ਕਰ ਦਿੱਤਾ ਮਤਲਬ ਕਿ ਤੁਸੀਂ ਆਪਦੀ ਸਟੱਡੀ ਵੀਜ਼ਾ ਦੀ ਫਾਈਲ ਨਹੀਂ ਅਪਲਾਈ ਕਰ ਪਾਓਗੇ ਉਹਨਾਂ ਕਾਲਜਸ ਦੇ, ਉਹਨਾਂ ਕੁਛ ਪ੍ਰੋਗਰਾਮਸ ਦੇ ਵਿੱਚ। ਹੁਣ ਮੇਜਰਲੀ ਪਹਿਲਾਂ 3 ਕਾਲਜਸ ਦੀ ਮੇਲ ਆਈ, ਫਿਰ 4 ਦੀ ਆਈ, ਹੁਣ 7-8 ਕਾਲਜਸ ਦੀ ਮੇਲ ਆ ਚੁੱਕੀ, ਜਿਨ੍ਹਾਂ 'ਚ ਮੇਜਰ ਮੋਹਾਕ ਕਾਲਜ ਹੈ, ਫੈਨਸ਼ੋ ਕਾਲਜ ਹੈ, ਕੌਨਫੈਡਰੇਸ਼ਨ ਕਾਲਜ ਹੈ, ਹੰਬਰ ਕਾਲਜ ਹੈ, ਜੋਰਜ ਬਰਾਊਨ ਕਾਲਜ ਹੈ, ਫਲੈਮਿੰਗ ਕਾਲਜ ਹੈ, ਇਹ ਸਾਰੇ ਦੇ ਸਾਰੇ ਪਬਲਿਕ ਕਾਲਜਸ ਦੇ ਵਿੱਚ ਬਿਜ਼ਨਸ ਦੇ ਰਿਲੇਟਡ ਪ੍ਰੋਗਰਾਮ, ਬਿਜ਼ਨਸ ਮੈਨੇਜਮੈਂਟ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ, ਬਿਜ਼ਨਸ ਐਨਾਲਿਟਿਕ, ਕਾਫੀ ਬਿਜ਼ਨਸ ਦੇ ਨਾਲ ਰਿਲੇਟਡ ਜਿਹੜੇ 5-7 ਤਰ੍ਹਾਂ ਦੇ ਪ੍ਰੋਗਰਾਮ ਨੇ, ਉਹਦੇ ਅਲੱਗ ਅਲੱਗ ਕੋਡਸ ਵੀ ਮੈਂ ਤੁਹਾਡੇ ਨਾਲ ਸਾਂਝੇ ਕਰ ਦਾਂਗਾ ਇਸ ਵੀਡੀਓ ਦੇ ਵਿੱਚ, ਥੱਲੇ ਲਿੰਕ ਦੇ ਕੇ, ਕਿਉਂਕਿ ਕਾਫੀ ਨਹੀਂ ਤਾਂ ਲੰਬੀ ਵੀਡੀਓ ਹੋ ਜਾਣੀ। ਸੋ ਮੋਟੀ ਜਿਹੀ ਗੱਲ ਇਹ ਕਿ ਓਨਟੈਰੀਓ ਦੇ ਮੇਜਰ ਮੇਜਰ ਜਿਹੜੇ ਵੱਡੇ ਪਬਲਿਕ ਕਾਲਜਸ ਨੇ, ਉਹਨਾਂ ਸਾਰਿਆਂ ਨੇ ਬਿਜ਼ਨਸ ਨਾਲ ਰਿਲੇਟਡ ਪ੍ਰੋਗਰਾਮ ਦੇ ਵਿੱਚ ਪ੍ਰੋਵਿੰਸ਼ਲ ਅਟੈਸਟੇਸ਼ਨ ਲੈਟਰ PAL ਦੇਣ ਤੋਂ ਮਨਾ ਕਰਤਾ। ਯਾਨੀ ਕਿ ਉਹਨਾਂ ਪ੍ਰੋਗਰਾਮ ਦੇ ਵਿੱਚ ਤੁਸੀਂ ਹੁਣ ਇੰਡੀਆ ਤੋਂ ਜਾਂ ਬਾਹਰਲੇ ਸੂਬਿਆਂ ਤੋਂ ਕੈਨੇਡਾ ਪੜ੍ਹਨ ਨਹੀਂ ਆ ਸਕਦੇ।
ਹੁਣ ਸਟੱਡੀ ਵੀਜ਼ਾ ਬੰਦ ਹੋਇਆ ਜਾਂ ਨਹੀਂ ਹੋਇਆ ਇਹ ਤੱਕ ਵੱਡਾ ਕੁਐਸਚਨ ਮਾਰਕ ਹੈ, ਤੁਹਾਨੂੰ ਆਪਣੇ ਵੀਡੀਓ ਐਂਡ ਤੱਕ ਵੇਖਣ ਤੋਂ ਬਾਅਦ ਪਤਾ ਲੱਗ ਜਾਏਗਾ। ਅੱਜ ਵੀ ਜਿਹੜੇ ਡਰਾਅ ਨਿਕਲ ਕੇ ਆ ਰਹੇ ਨੇ 491 ਸੀ ਆਰ ਸਕੋਰ ਗਿਆ ਸਟੈਂਪ ਕੈਟਾਗਰੀ ਦਾ, ਸਾਇੰਸ ਟੈਕਨੋਲੋਜੀ ਇੰਜੀਨੀਅਰਿੰਗ ਮੈਥਮੈਟਿਕਸ, ਉਹ ਜਿਹੜੇ ਬੱਚੇ ਬਿਜ਼ਨਸ ਦੀ ਪੜ੍ਹਾਈ ਕਰਨ ਆਉਂਦੇ ਨੇ, ਐਡਮਿਨਿਸਟ੍ਰੇਸ਼ਨ ਦੀ ਪੜ੍ਹਾਈ ਕਰਨ ਆਉਂਦੇ, ਸੌਖੇ ਪ੍ਰੋਗਰਾਮ ਦੇਸੀ ਭਾਸ਼ਾ 'ਚ ਜਾਂ ਪੰਜਾਬੀ ਭਾਸ਼ਾ 'ਚ ਕਹਾਂ, ਜਿਹੜਾ ਬੱਚਾ ਜਲਦੀ ਸਮਝ ਜਾਏਗਾ, ਸੌਖੇ ਪ੍ਰੋਗਰਾਮ, ਸਰ ਸੌਖਾ ਜਿਹਾ ਕੋਰਸ ਜਦੋਂ ਪੜ੍ਹਨਾ ਨਾ ਪਵੇ, ਉਹਨਾਂ ਪ੍ਰੋਗਰਾਮ ਦੇ ਵਿੱਚ ਹੁਣ ਅੱਗੇ ਸਟੂਡੈਂਟ ਨੂੰ ਇੱਥੇ ਆਉਣ ਵਿੱਚ ਮੁਸ਼ਕਲ ਆਏਗੀ, ਕਿਉਂਕਿ ਉਹਨਾਂ ਪ੍ਰੋਗਰਾਮ ਦੇ ਵਿੱਚ ਹੁਣ ਅਟੈਸਟੇਸ਼ਨ ਲੈਟਰ ਨਹੀਂ ਮਿਲਣਾ, PEL ਨਹੀਂ ਮਿਲਣਾ, ਸਪੈਸ਼ਲੀ ਓਨਟੈਰੀ ਦੇ ਸੂਬੇ 'ਚ। ਜੇ ਇਹ ਓਨਟੈਰੀ 'ਚ ਹੋਇਆ ਤਾਂ ਹੁਣ ਅਗਲੀ ਖਬਰ BC ਬ੍ਰਿਟਿਸ਼ ਕੋਲੰਬੀਆ ਵੱਲੋਂ ਵੀ ਸੁਣਨ ਨੂੰ ਮਿਲ ਸਕਦੀ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਔਰ ਓਨਟੈਰੀਓ ਦੋ ਵੱਡੇ ਸੂਬੇ ਨੇ ਜਿੱਥੇ ਬੱਚੇ ਪੰਜਾਬ ਤੋਂ ਪੜ੍ਹਨ ਜਾਂਦੇ ਨੇ, ਔਰ ਸੌਖੇ ਪ੍ਰੋਗਰਾਮ ਬਿਜ਼ਨਸ ਦੇ ਪ੍ਰੋਗਰਾਮ, ਬਿਜ਼ਨਸ ਮੈਨੇਜਮੈਂਟ, ਆਫਿਸ ਐਡਮਿਨ, ਬਿਜ਼ਨਸ ਐਨਾਲਿਟਿਕ, ਇੰਟਰਨੈਸ਼ਨਲ ਬਿਜ਼ਨਸ, ਇੰਟਰਨੈਸ਼ਨਲ ਮਾਰਕੀਟਿੰਗ, ਇੱਦਾਂ ਦੇ ਪ੍ਰੋਗਰਾਮ ਲੈ ਕੇ ਆਉਂਦੇ ਨੇ। ਇੱਦਾਂ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਕਾਲਜਸ ਨੇ, 7-8 ਮੇਜਰ ਕਾਲਜ ਨੇ, ਮੈਂ ਨਾਮ ਦੱਸ ਕੱਟਿਆ, ਜਿਨ੍ਹਾਂ 'ਚ ਮੁਹਾਕ ਹੈ, ਜੋਰਜ ਬਰਾਊਨ ਹੈ, ਫੈਨਸ਼ੋ ਕਾਲਜ, ਕੰਫਰਡੇਸ਼ਨ ਕਾਲਜ ਹੈ, ਫਿਰ ਫਲੇਮਿੰਗ ਕਾਲਜ ਹੈ। ਇਹਨਾਂ ਕਾਲਜਸ ਦੇ ਵਿੱਚ ਤਾਂ ਬਿਜ਼ਨਸ ਦੇ ਪ੍ਰੋਗਰਾਮ ਬੰਦ ਕਰ ਦਿੱਤੇ ਗਏ ਨੇ ਇੰਟਰਨੈਸ਼ਨਲ ਸਟੂਡੈਂਟ ਲਈ। ਆਉਣ ਵਾਲੇ ਦਿਨਾਂ ਵਿੱਚ ਹੋਰ ਕਾਲਜਸ ਐਂਡ ਬਾਕੀ ਦੇ ਸੂਬੇ ਜਾਨੀ ਕਿ ਬ੍ਰਿਟਿਸ਼ ਕੋਲੰਬੀਆ ਵਰਗਿਆਂ ਵੱਲੋਂ ਵੀ ਇੱਦਾਂ ਦੇ ਪ੍ਰੋਗਰਾਮ 'ਤੇ ਰੋਕ ਲਗਾਉਣ ਦੇ ਆਸਾਰ ਹੈਗੇ ਨੇ, ਕਿਉਂਕਿ ਓਨਟੈਰੀਓ ਪਹਿਲਾਂ ਕਹਿ ਚੁੱਕਾ ਸੀ ਉਹਨਾਂ ਪ੍ਰੋਗਰਾਮ ਵਿੱਚ ਹੀ ਬੱਚੇ ਸੱਦਣੇ ਆ ਜਿਨ੍ਹਾਂ ਦੀ ਇੱਥੇ ਡਿਮਾਂਡ ਹੈ। ਸੋ ਨੋਰਮਲੀ ਜਿਹੜੇ ਹੁਣ ਫੈਕਟਰੀ 'ਚ ਕੰਮ ਕਰਦੇ ਸੀ, ਊਬਰ ਚਲਾਉਂਦੇ ਸੀ, ਟੈਕਸੀਆਂ ਚਲਾਉਂਦੇ ਸੀ, ਉਦਾਂ ਦੀ ਜੌਬ ਵਾਲੇ ਬੰਦੇ ਨਹੀਂ ਚਾਹੀਦੇ, ਸਕਿਲਡ ਟ੍ਰੇਡ ਵਾਲੇ ਬੰਦੇ ਇਹਨਾਂ ਨੂੰ ਚਾਹੀਦੇ ਆ। ਮੈਂ ਪੁਰਾਣੀ ਵੀਡੀਓ 'ਚ ਵੀ ਦੱਸਦਾ ਕਿ ਜਿਹੜੇ ਬੰਦੇ ਕੋਲ ਟ੍ਰੇਡ ਦਾ ਕੋਈ ਸਕਿੱਲ ਹੈ, ਕੋਈ ਹੁਨਰ ਹੈ, ਉਹਦੇ ਲਈ ਕੈਨੇਡਾ ਬਾਹਾਂ ਫੈਲਾ ਕੇ ਵੈਲਕਮ ਕਹਿ ਰਿਹਾ, ਪਰ ਜਿਹੜੇ ਆ ਕੇ ਇਹਨਾਂ ਦੀ ਇਕਾਨਮੀ 'ਤੇ ਬੋਝ ਬਣਦੇ ਨੇ, ਸਿਰਫ ਇੱਥੇ ਆ ਕੇ ਭਾਰ ਪਾਉਂਦੇ ਨੇ, ਉਹ ਵਾਲੇ ਸਟੂਡੈਂਟ ਨਹੀਂ ਚਾਹੀਦੇ। ਸੋ ਹੁਣ ਆਪਦੇ ਕੰਸਲਟੈਂਟ ਦੀ ਧਿਆਨ ਨਾਲ ਚੋਣ ਕਰਿਓ, ਕਿਉਂਕਿ ਇੱਕ ਸਿਆਣਾ ਕੰਸਲਟੈਂਟ ਤੁਹਾਨੂੰ ਇੱਕ ਚੰਗੇ ਕੋਰਸ ਲਈ ਅਡਵਾਈ ਕਰ ਸਕਦਾ। ਪਹਿਲਾਂ ਤਾਂ ਆਫ ਲੈਟਰ ਲੈਣੀਆਂ ਮੁਸ਼ਕਲ ਹੋ ਗਈਆਂ, ਹੁਣ ਆਫ ਲੈਟਰ ਤੋਂ ਬਾਅਦ ਕੋਰਸ ਚੁਣਨਾ ਹੁਣ ਔਖਾ ਹੋ ਗਿਆ। ਹੁਣ ਹਰ ਕਾਲਜ ਵਿੱਚ ਹਰ ਕੋਰਸ ਵਿੱਚ ਦਾਖਲਾ ਲੈ ਕੇ ਵੀਜ਼ਾ ਨਹੀਂ ਮਿਲ ਸਕਦਾ। ਸੋ ਗਲੀ ਨੁੱਕਰ ਦੇ ਕੰਸਲਟੈਂਟ ਦੀ ਹੁਣ ਜਿਹੜੀ ਆਲਮੋਸਟ ਦੁਕਾਨਦਾਰੀ ਹੱਟੀ ਬੰਦ ਹੋਣੀ ਆ। ਜਿਹੜਾ ਪ੍ਰੋਫੈਸ਼ਨਲ ਕੰਸਲਟੈਂਟ ਆ, ਜਿਹੜਾ 10-12 ਸਾਲ ਦੀ ਸਟੇਟ ਵਿੱਚ ਚੰਗਾ ਤਜਰਬਾ ਲੈ ਕੇ ਬੈਠਾ, ਉਹੀ ਤੁਹਾਨੂੰ ਇੱਕ ਚੰਗੇ ਕਾਲਜ ਵਿੱਚ ਚੰਗਾ ਕੋਰਸ ਦਿਵਾ ਸਕਦਾ, ਜਿਹਦੇ ਨਾਲ ਤੁਸੀਂ ਵੀਜ਼ਾ ਲੈ ਕੇ ਕੈਨੇਡਾ ਪੜ੍ਹਨ ਆ ਸਕੋ। ਅਦਰਵਾਈਜ਼ ਜਿਹੜੇ ਉਹ ਹਰ ਕਾਲਜ ਵਿੱਚ ਜਿੱਥੇ ਵੀ ਬਿਜ਼ਨਸ ਦੀ ਆਫਰ ਅਪਲਾਈ ਕਰ ਲਾ, ਜਾਂ ਬਿਜ਼ਨਸ ਐਡਮਿਨ ਦੀ ਕਰ ਲਾ, ਇੰਟਰਨੈਸ਼ਨਲ ਮਾਰਕੀਟਿੰਗ ਕਰ ਲਾ, ਉਹ ਸਮੇਂ ਚਲੇ ਗਏ। ਸੋ ਉਹਨਾਂ ਬੱਚਿਆਂ ਨੂੰ ਮੇਰੀ ਇੱਕ ਦਰਖਾਸਤ ਹੈ, ਉਹਨਾਂ ਨੂੰ ਇੱਕ ਮੇਰੀ ਵਾਰਨਿੰਗ ਹੈ, ਉਹਨਾਂ ਨੂੰ ਮੇਰੀ ਇੱਕ ਸੁਜੈਸ਼ਨ ਆ, ਇੱਕ ਵੱਡੇ ਭਰਾ ਹੋਣ ਦੇ ਨਾਤੇ, ਕਿ ਅਗਰ ਹੁਣ ਜਦੋਂ ਤੁਸੀਂ ਕੈਨੇਡਾ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ, ਇੱਕ ਵਾਰ ਨਹੀਂ ਘੱਟੋ ਘੱਟ 10 ਵਾਰ ਸੋਚ ਕੇ ਉਸ ਚੰਗੇ ਕੰਸਲਟੈਂਟ ਦੀ ਚੋਣ ਕਰਿਓ, ਜੋ ਤੁਹਾਨੂੰ ਇਕੱਲਾ ਇੱਕ ਚੰਗਾ ਕਾਲਜ ਕੋਰਸ ਹੀ ਨਹੀਂ, ਉਹ ਵਾਲੇ ਪ੍ਰੋਗਰਾਮ 'ਚ ਐਡਮਿਸ਼ਨ ਕਰਾ ਸਕੇ, ਜੋ ਤੁਹਾਨੂੰ ਕੱਲ੍ਹ ਨੂੰ ਇੱਥੇ PR ਲੈਣ 'ਚ ਸੌਖਾ ਹੋ ਸਕੇ। RS ਗੋਬਲ ਦੀ ਗੱਲ ਕਰੀਏ, RS ਗੋਬਲ ਦੇ ਕੈਨੇਡਾ 'ਚ 3 ਦਫ਼ਤਰ ਨੇ, ਐਡਮਿੰਟਨ, ਮਿਸਾਗਾ, ਵਿਨੀਪੈਗ। ਅੱਜ ਮੈਂ ਆਪਣੇ ਮਿਸਾਗਾ ਦਫ਼ਤਰ 'ਚ ਬੈਠਾ, ਸੋ ਇੱਥੋਂ ਬੈਠ ਕੇ ਜਿਹੜੀ ਕੈਨੇਡੀਅਨ ਲਾਇਰਸ ਦੀ ਟੀਮ ਹੈ, ਡੈਡੀਕੇਟਡ ਜਿਹੜੇ ਐਕਸਪੀਰੀਅੰਸ ਟੀਮ ਹੈ, ਉਹ ਤੁਹਾਨੂੰ ਇੱਕ ਚੰਗੇ ਕਾਲਜ ਕੋਰਸ ਲਈ ਗਾਈਡ ਕਰ ਸਕਦੀ ਹੈ। ਸੋ ਸਟੂਡੈਂਟ ਵੀਜ਼ਾ ਸੰਬੰਧਿਤ ਕੋਈ ਜਾਣਕਾਰੀ ਚਾਹੀਦੀ ਹੈ, ਅਪਡੇਟ ਚਾਹੀਦੀ ਹੈ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਤਾਂ ਕਿ ਕੈਨੇਡਾ ਦੇ ਨਵੇਂ ਬਦਲ ਰਹੇ ਕਾਨੂੰਨਾਂ ਮੁਤਾਬਕ ਤੁਹਾਨੂੰ ਨਾਲ ਦੀ ਨਾਲ ਅਵੇਅਰ ਕਰਕੇ ਇੱਕ ਚੰਗਾ ਡਿਸੀਜ਼ਨ ਲੈਣ ਦੇ ਕਾਬਲ ਬਣਾਇਆ ਜਾ ਸਕੇ। ਨਵੀਂ ਵੀਡੀਓ ਕੈਨੇਡਾ ਵਰਕ ਪਰਮਿਟ ਸੰਬੰਧਿਤ, ਕੈਨੇਡਾ PR ਸੰਬੰਧਿਤ, ਜੋ ਨਵੇਂ ਬਦਲਾਵ ਹੋਣ ਜਾ ਰਹੇ ਨੇ ਅਗਲੇ ਮਹੀਨੇ, ਅਪ੍ਰੈਲ ਦੇ ਐਂਡ ਜਾਂ ਮਈ ਦੇ ਚੜ੍ਹਦੇ ਹਾਂ, ਉਹਦੇ ਬਾਰੇ ਅਵੇਅਰ ਕਰਨ ਦੀ ਕੋਸ਼ਿਸ਼ ਕਰੂੰਗਾ। ਸਾਡੇ ਇਸ ਚੈਨਲ ਜੁੜੇ ਰਹੋ, ਵੀਡੀਓ ਕਿਵੇਂ ਲੱਗੀ ਆਪਣੇ ਸੁਝਾਵ ਜ਼ਰੂਰ ਸਾਨੂੰ ਦੇ ਦਿਓ ਕਮੈਂਟ ਰੂਪ 'ਚ। ਨਵੇਂ ਟੋਪਿਕ 'ਤੇ ਨਵੇਂ ਵੀਡੀਓ ਨਾਲ ਫਿਰ ਮਿਲਦੇ ਹਾਂ, ਤਦ ਤੱਕ ਜਿਉਂਦੇ ਵਾਸਦੇ ਰਹੋ, ਰੱਬ ਰਾਖਾ, ਸਤਿ ਸ਼੍ਰੀ ਅਕਾਲ।